जिहड़े पंजाब दे किसान ने यह हुण हाड़ी वढ़ी जाएगी तो लोग उतों उठ के चले जाएंगे, मगर इन्हां दी भुल है, असी इत्थे ही बैठांगे ते आपदे जिहड़े काले कानून तो सरकार ने बनाए ने असी ये वापस करा के ही घरां नूं जावांगे, बेशक जितनियां भी सानूं इहदे वास्ते कुर्बानियां देणियां पैणा असी दवांगे। राज्यपाल साहब, चंडूनी साहब, डॉक्टर दर्शनपाल जी, योगेंद्र यादव, युद्धवीर जी, प्रोफेसर मनजीत सिंह, इन्हां हिमांशु तिवारी जी, लोग इन्हां नूं सुनना चाहुंदे ने ते लोग इन्हां ते विश्वास करदे ने वाकई भई एड्डा वड्डा जो अंदोलन है इन्ना शांतमय ढंग नाल चलाउणा कोई वड्डी बहुत सौखा काम नहीं सी, इन्ने दिन लंबे चलाउणा बड़ा औखा सी, इन्हां ने जो चला लिया है ते इन्हां दे हौसले हजे भी बुलंद ने। असीं इन्हां नूं सिर्फ इस करके ही कलकत्ते बुलाया है भाई तुसीं जिहड़े इत्थे दे फार्मर ने, गरीब फार्मर ने, इन्हां नूं शायद ये भी नहीं पता होगा MSP किन्ने दी किन्नी मिलती है, ये अगर इन्हां नूं एजुकेट करनगे तां डेफिनेटली है भाई जिहड़ा अज गरीब नूं 600 या 700 रुपया पर क्विंटल अपने मक्की का मिलता है तो इन्हों भी अगर 1850 रुपये मिलेगा तो शायद मेरा ख्याल नहीं भी कोई भी गरीब भुखा मरेगा। तो साड़ी यही सोच है भी इतने के लोगों फार्मर्स में एजुकेट करिए तो इन्हों आपका हक जो बनता है हक इन्हों मिलना चाहिए है। वाहिगुरु जी का खालसा, वाहिगुरु जी की फतेह। देश विदेश के सारे दर्शकों का एक बार फिर अकाल चैनल पूर्वी भारत शहर कलकत्ते तो स्वागत करता है। इस समय असी आप जी नूं इस खबर दे नाल दुरुस्त कर देना चाहते हाँ कि दिल्ली विखे जिहड़ा किसान अंदोलन हुण तक चल रहा सी उस दा प्रभाव उसकी सेक बंगाल दे विच आ चुकी है। उस संबंध दे विच बंगाल दे सिख किसानों वालों अते नाल इत्थों दे स्थानक किसानों वालों की तैयारियां आने वाले दिनों विच है असी अज आप जी दे नाल राबता करांगे। असी अकाल चैनल दे सारे दर्शकों नूं दिखा देना चाहते हाँ कि अज कलकत्ते दे दखनी कलकत्ते विच स्थित पंजाबियों का गढ़ भवानीपुर जिथे कि सिख पंजाबी बहुत गिनती विच देश की आज़ादी के समय तो ही रह रहे हैं तो इत्थे ही दखन कलकत्ते विच असी दसांगे कि सिखां दे बहुत सारे गुरद्वारे भी स्थित हैं। इन्हां गुरद्वारिया प्रबंधक कमेटियां का आपसी भाईचारा तो समाजिक जिहड़ा जोड़ मेल है वह किसी ना किसी अंदोलन जदों भी सिख अपनी आवाज़ किधरों भी बुलंद करता है विश्व के कोने तो कलकत्ते तो भी आवाज़ उसके जवाब दे विच गूंजती है तो इसे गूंज नूं अज अकाल चैनल कलकत्ते दी यह जिहड़ी किसान समर्थन की जिहड़ी टोली है जिहड़ा जथेबंदी है इन्हां दे नाल सवाल जवाब करके पहला पुछेगा कि इन्हां दीआं तैयारियां जिहड़ियां दिल्ली दीआं तैयारियां हन उन्हां दे नालों किन्नीआं वख हन या किन्नीआं क मेल खांदियां हन या उन्हां दे नाल मेल खा के अगे किस तरह प्रेजेंट करदियां हन। असी सब तो पहला सारिआं नूं अकाल चैनल वल्लों एक फतेह दी सांझ करांगे। वाहिगुरू जी का खालसा, वाहिगुरू जी की फतेह। साडे विचकार वैसट बंगाल किसान कोआर्डीनेशन कमेटी दे रिप्रजेंटेटिव सरदार अजीत सिंह जी बारी हन। असी सब तो पहला वीर जी अकाल चैनल विच आप जी का स्वागत करते हाँ। वाहिगुरू जी का खालसा, वाहिगुरू जी की फतेह। जिहड़ियां तैयारियां चल रही हैं बंगाल दे विच संयुक्त किसान मोर्चा वैसट बंगाल किसान महापंचायत के रूप दे विच ते तुहाडी भी जिहड़ी ऑर्गनाइजेशन कमेटी है वैसट बंगाल किसान कोआर्डीनेशन कमेटी वो किस रूप दे विच की तैयारियां हैं की तुसी प्रोग्राम लिखे हैं संखेप दे विच अकाल चैनल के दर्शकों नाल सांझिया करनियां जी। वाहिगुरू जी का खालसा, वाहिगुरू जी की फतेह। मैं धन्नवादी हाँ अकाल चैनल का जिन्होंने अज सानूं तुहाडे रूबरू होण दा एक मौका दिता। मैं धन्नवादी हाँ सारे श्रोतियां का जिन्हां ने जे अकाल तख्त का अकाल चैनल का इन्ना सम्मान करदे ने ते सारे नाल बड़े प्यार नाल लोग इस चैनल नूं सुणदे ने। सानूं इह दसो जिहड़ा आउण वाला तुसीं डेटा मिथियां ने कलकत्ता, नंदीग्राम, संगरूर, आसनसोल ये सारे जिलों के किसान मोर्चा किस रूप से अंदोलन करूँ तो कि शख्सियत आ ये हिस्सेदारी अपन करन आ रही तो लोकल डेलीगेशन कहड़ा है। सब तो पहला तो मैं तुम दसदा भी असी एक महीने तो यह तैयारी कर रहे थी 70 दिन हो चुके से अपनी जिहड़ी कोई बात नहीं पूछी जा रही थी। जनवरी के मेरे ख्याल 22 तरीक तो बाद कोई होर मीटिंग नहीं हुई उस तो उपरंत सानूं भी लग्या भी कलकत्ते विच भी सानूं इहदी आवाज़ बुलंद करनी चाहीदी। असीं पहलां भी 5-6 इत्थे जिहड़े रोस प्रदर्शन किए असीं गवर्नर नूं भी मेमोरेंडम दिता, असीं BJP दे दफ्तर भी गए, लोकां नूं मशालां भी जलाईयां, बड़ा कुछ किया पर जिहड़ी दिल्ली दी जिहड़ी एक जिहड़ी अपनी
ਇਹ ਦਿੱਲੀ ਦੀ ਜਿਹੜੀ ਇੱਕ ਅੰਧੀ ਬੋਲੀ ਸਰਕਾਰ ਹੈ ਉਹ ਕਿਉਂਕਿ ਆਪਾਂ ਪਰਸੈਂਟੇਜ ਦੋ ਹੀ ਮੰਨੇ ਜਾਂਦੇ ਹਾਂ ਇਸ ਕਰਕੇ ਸਾਡੀ ਗੱਲ ਨੂੰ ਤਾਂ ਕੋਈ ਵੀ ਉਹ ਮਤਲਬ ਨਹੀਂ ਸਮਝਦੇ ਉਹ ਸਮਝਦੇ ਨੇ ਚਲੋ ਬਈ ਸਿੱਖ ਤਾਂ ਖਤਮ ਨੇ ਸਿੱਖ ਕੀ ਸੀ ਸਰਕਾਰ ਕਹਿ ਰਹੀ ਹੈ ਇਹ ਅੰਦੋਲਨ ਮੱਧਮ ਪੈ ਜਾਵੇਗਾ ਅਤੇ ਅਸੀਂ ਕਾਨੂੰਨ ਜਿਹੜੇ ਵਾਪਸ ਨਹੀਂ ਕਰਨਗੇ ਅਸੀਂ ਸੰਸ਼ੋਧਨ 'ਤੇ ਹੀ ਤੁਹਾਡੇ ਨਾਲ ਗੱਲ ਕਰਾਂਗੇ ਅਤੇ ਕਲਕੱਤੇ ਵਿੱਚ ਇਸ ਵੇਲੇ ਬੰਗਾਲ ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਦੀ ਲਹਿਰ ਹੈ ਇਸ ਲਹਿਰ ਦੇ ਵਿੱਚ ਕਿਧਰੇ ਨਾ ਕਿਧਰੇ ਸਥਾਨਕ ਤ੍ਰਿਣਮੂਲ ਕਾਂਗਰਸ ਦੇ ਵਿਰੋਧੀ ਧੜੇ ਦੇ ਵਿੱਚ ਭਾਜਪਾ ਜਿਹੜੀ ਆ ਅੱਗੇ ਹੋ ਕੇ ਲੜਾਈ ਲੜ ਰਹੀ ਹੈ ਅਤੇ ਕਿਸਾਨ ਮੋਰਚੇ ਦਾ ਜਿਹੜਾ ਅੰਦੋਲਨ ਤੁਸੀਂ ਆਰੰਭ ਕਰਨ ਜਾ ਰਹੇ ਹੋ ਇਹ ਕਿਧਰੇ ਨਾ ਕਿਧਰੇ ਭਾਜਪਾ ਦੀ ਲਹਿਰ ਨੂੰ ਕੀ ਹਲਕਾ ਕਰੇਗਾ ਤੁਸੀਂ ਭਰੋਸਾ ਕਰਦੇ ਹੋ ਸਰ ਪਹਿਲੀ ਗੱਲ ਤਾਂ ਇਹ ਵੀ ਅਸੀਂ ਅਪੋਲੀਟੀਕਲ ਬੋਡੀ ਹਾਂ ਸਾਡਾ ਮਕਸਦ ਪੋਲੀਟਿਕਸ ਨਹੀਂ ਹੈ ਸਾਡਾ ਮਕਸਦ ਬੀਜੇਪੀ ਨੂੰ ਸਬਕ ਸਿਖਾਉਣਾ ਹੈ ਅਗਰ ਬੀਜੇਪੀ ਨੂੰ ਅਸੀਂ ਕਲਕੱਤੇ ਦੇ ਵਿੱਚ ਲੋਕਾਂ ਨੂੰ ਕਨਵਿੰਸ ਕਰਕੇ ਅਗਰ ਹਟਾ ਸਕਦੇ ਹਾਂ ਤਾਂ ਉੱਪਰ ਨਹੀਂ ਆਉਣ ਦੇ ਸਕਦੇ ਤਾਂ ਸਾਡਾ ਇੱਥੇ ਹੀ ਮਕਸਦ ਸਵਾਲ ਹੋ ਜਾਂਦਾ ਹੈਗਾ ਅਸੀਂ ਕਹਿੰਦੇ ਵੀ ਲੋਕ ਜਿਸ ਮਰਜ਼ੀ ਪਾਰਟੀ ਨੂੰ ਵੋਟ ਪਾਉਣ ਜਿਸ ਤੋਂ ਉਹਨਾਂ ਦਿਲ ਕਰੇ ਵੋਟ ਪਾਉਣ ਪਰ ਬੀਜੇਪੀ ਦਾ ਹਾਰਨਾ ਬਹੁਤ ਜ਼ਰੂਰੀ ਹੈ ਪਰ ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਹੈਗਾ ਵੀ ਵੋਟ ਉਸ ਪਾਰਟੀ ਨੂੰ ਪਾਓ ਜਿਹੜੀ ਅੱਜ ਇਹਦੇ ਮੁਕਾਬਲੇ ਵਿੱਚ ਹੈ ਦੂਜੀ ਆਪਦੀ ਵੋਟ ਪਾ ਕੇ ਆਪਦੀ ਵੋਟ ਖਰਾਬ ਨਾ ਕਰਿਓ ਸਿੱਖ ਜਦੋਂ ਆਪਣੀ ਮੰਗ ਕਰਦਾ ਹੈ ਆਪਣੇ ਅਧਿਕਾਰ ਦੀ ਸੰਵਿਧਾਨਿਕ ਰੂਪ 'ਚ ਜਾਂ ਕਨਸਟੀਟਿਊਸ਼ਨਲ ਉਹਦੀ ਜੋ ਵੀ ਮੰਗ ਹੁੰਦੀ ਹੈ ਸਿੱਖਾਂ ਦੀ ਰਿਪ੍ਰੈਜੈਂਟੇਸ਼ਨ ਪਾਰਲੀਮੈਂਟ ਦੇ ਵਿੱਚ ਨਾ ਦੇ ਬਰਾਬਰ ਹੈ ਅਤੇ ਸਿੱਖ ਜੇ ਇਕੱਲਾ ਵੀ ਉੱਥੇ ਰੌਲਾ ਪਾਵੇ ਜਾਂ ਆਪਣੀ ਆਵਾਜ਼ ਬੁਲੰਦ ਕਰੇ ਤਾਂ ਕੋਈ ਅਸਰ ਪੈਂਦਾ ਨਹੀਂ ਹੈ ਸਪੀਕਰ ਉਹਦੇ ਨੋਟਸ ਜਿਹੜੇ ਨੇ ਉਹ ਗੌਰ ਨਾਲ ਨਹੀਂ ਸੁਣਦੇ ਇਸ ਸੰਬੰਧ ਦੇ ਵਿੱਚ ਆਊਟ ਆਫ ਪਾਰਲੀਮੈਂਟ ਐਸ ਪਰ ਕਨਸਟੀਟਿਊਸ਼ਨਲ ਤੁਹਾਡੇ ਜਿਹੜੇ ਅੰਦੋਲਨ ਹਨ ਜਿਹੜੇ ਤੁਸੀਂ ਐਜੀਟੇਸ਼ਨਸ ਕਰ ਰਹੇ ਹੋ ਇਹ ਕਿੰਨਾ ਕੁ ਪ੍ਰਭਾਵ ਇੱਥੋਂ ਸਰਕਾਰਾਂ 'ਤੇ ਪਾਉਣਗੇ ਤੁਹਾਨੂੰ ਕੀ ਲੱਗਦਾ ਸਰ ਸਾਡੇ ਹੌਸਲੇ ਬੁਲੰਦ ਨੇ ਬੇਸ਼ੱਕ ਸਾਡੀ ਰਿਪ੍ਰੈਜੈਂਟੇਸ਼ਨ ਕਿਉਂਕਿ ਸਾਡਾ ਪੰਜਾਬ ਇੱਕ ਛੋਟੀ ਜਿਹੀ ਸਟੇਟ ਬਣਾ ਕੇ ਰੱਖਤਾ ਵੱਡੇ ਸੂਬੇ ਤੱਕ ਛੋਟਾ ਬਣਾਤਾ ਸਾਡੇ ਕੋਲ ਸਿਰਫ 13 ਹੀ ਮੇਰੇ ਖਿਆਲ ਹੈ MP ਨੇ ਉਹਦੇ 'ਚੋਂ ਵੀ ਕੁਛ ਨੌਨ ਸਿੱਖ ਹੁੰਦੇ ਨੇ ਸਾਡੀ ਰਿਪ੍ਰੈਜੈਂਟੇਸ਼ਨ ਸਾਡੀ ਆਵਾਜ਼ ਤੁਹਾਨੂੰ ਪਤਾ 300+ ਦੇ ਵਿੱਚੋਂ 5-6 ਬੰਦੇ ਦੀ ਆਵਾਜ਼ ਕੀ ਗੱਲ ਕਰ ਸਕਦੀ ਹੈ ਕੁਛ ਵੀ ਨਹੀਂ ਕਰ ਸਕਦੀ ਤਾਂ ਸਾਨੂੰ ਕੁਛ ਨਹੀਂ ਸਮਝ ਆਉਂਦਾ ਮਗਰ ਸਾਡੇ ਹੌਸਲੇ ਬੁਲੰਦ ਨੇ ਸਾਨੂੰ ਪਤਾ ਹੈ ਵੀ ਅਸੀਂ ਆਪਦਾ ਸ਼ਾਂਤਮਈ ਢੰਗ ਨਾਲ ਆਪਦੇ ਜਿਹੜੇ ਹੈਗੇ ਨੇ ਪ੍ਰੋਟੈਸਟ ਕਰਕੇ ਅਸੀਂ ਇਸ ਅੰਧੀ ਬੋਲੀ ਸਰਕਾਰ ਨੂੰ ਹਿਲਾ ਜ਼ਰੂਰ ਸਕਦੇ ਹਾਂ ਇਹ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ ਇਹ ਤਾਂ ਸੋਚਦੇ ਨੇ ਵੀ ਸ਼ਾਇਦ ਸਾਡਾ ਜਿਹੜਾ ਅੰਦੋਲਨ ਹੈ ਉਹ ਜਲਦੀ ਖਤਮ ਹੋ ਜਾਏਗਾ ਇਹਨਾਂ ਦਿਮਾਗ ਦੇ ਵਿੱਚ ਇਹ ਹੈ ਵੀ ਹੁਣ ਜਿਹੜੇ ਪੰਜਾਬ ਦੇ ਕਿਸਾਨ ਨੇ ਇਹ ਹੁਣ ਹਾੜੀ ਵੱਢੀ ਜਾਏਗੀ ਅਤੇ ਲੋਕ ਉੱਥੋਂ ਉੱਠ ਕੇ ਚਲੇ ਜਾਣਗੇ ਮਗਰ ਇਹਨਾਂ ਦੀ ਇਹ ਭੁੱਲ ਹੈ ਇਹ ਹੁਣ ਲੋਕਾਂ ਦਾ ਜਿਹੜਾ ਹੈ ਲੋਕਾਂ ਦੇ ਹੌਸਲੇ ਨੇ ਬੁਲੰਦ ਨੇ ਲੋਕ ਸੋਚ ਕੇ ਬੈਠੇ ਨੇ ਵੀ ਚਾਹੇ 2 ਸਾਲ ਲੱਗ ਜਾਣ ਅਸੀਂ ਇੱਥੇ ਹੀ ਬੈਠਾਂਗੇ ਅਤੇ ਆਪਦੇ ਜਿਹੜੇ ਕਾਲੇ ਕਾਨੂੰਨ ਤੋਂ ਸਰਕਾਰ ਨੇ ਬਣਾਏ ਨੇ ਅਸੀਂ ਇਹ ਵਾਪਸ ਕਰਾ ਕੇ ਹੀ ਘਰਾਂ ਨੂੰ ਜਾਵਾਂਗੇ ਬੇਸ਼ੱਕ ਜਿੰਨੀਆਂ ਵੀ ਸਾਨੂੰ ਇਹਦੇ ਵਾਸਤੇ ਕੁਰਬਾਨੀਆਂ ਦੇਣੀਆਂ ਬਣਾ ਅਸੀਂ ਦੇਵਾਂਗੇ ਇੱਥੇ ਡੈਪੂਟੇਸ਼ਨ ਦੇਣ ਦੇ ਲਈ ਰਾਕੇਸ਼ ਟਿਕੈਤ ਬਲਬੀਰ ਸਿੰਘ ਰਾਜੇਵਾਲ ਇਹ ਵਗੈਰਾ ਜਿਹੜੇ ਆ ਰਹੇ ਨੇ ਇਹਦੇ ਬਾਰੇ ਪੁਸ਼ਟੀ ਕਿਸ ਤਰ੍ਹਾਂ ਕਰੋਗੇ ਸਰ ਦੇਖੋ ਜੀ ਜੋ ਇੱਥੇ ਹੈ ਵੀ ਅਸੀਂ ਬੜੇ ਦਿਨ ਤੋਂ ਪ੍ਰੋਗਰਾਮ ਕਰ ਰਹੇ ਸੀ ਅਗਰ ਕਰਨਾ ਹੈ ਤਾਂ ਅੱਛੀ ਤਰ੍ਹਾਂ ਹੀ ਕਰਨਾ ਚਾਹੀਦਾ ਹੈ ਅਤੇ ਫਿਰ ਜੋ ਅਸੀਂ ਸਿਰਮੌਰ ਲੀਡਰ ਸੀ ਜੋ ਇਹਦੇ ਅਸੀਂ ਉਹੀ ਬੁਲਾਏ ਰਾਕੇਸ਼ ਟਿਕੈਤ ਜੀ ਅੱਜ ਇੱਕ ਸਿਰਫ ਫਾਰਮਰ ਨਹੀਂ ਹੈਗੇ ਉਹ ਅੱਜ ਹਿੰਦੁਸਤਾਨ ਦੇ ਫਾਰਮਰ ਦੀ ਇੱਕ ਬਹੁਤ ਵੱਡੀ ਇੱਕ ਰੂਹ ਬਣ ਚੁੱਕੇ ਨੇ ਲੋਕ ਇਹਨਾਂ ਨੂੰ ਪਛਾਣਦੇ ਨੇ ਅਤੇ ਲੋਕ ਇਹਨਾਂ ਦੀ ਗੱਲ ਸੁਣਨਾ ਚਾਹੁੰਦੇ ਨੇ ਰਾਜੇਵਾਲ ਸਾਹਿਬ ਚੰਡੂਨੀ ਸਾਹਿਬ ਡਾਕਟਰ ਦਰਸ਼ਨਪਾਲ ਜੀ ਯੋਗਿੰਦਰ ਯਾਦਵ ਯੁੱਧਵੀਰ ਜੀ ਪ੍ਰੋਫੈਸਰ ਮਨਜੀਤ ਸਿੰਘ ਇਹਨਾਂ ਹਿਮਾਂਸ਼ੂ ਤਿਵਾਰੀ ਜੀ ਲੋਕ ਇਹਨਾਂ ਨੂੰ ਸੁਣਨਾ ਚਾਹੁੰਦੇ ਨੇ ਅਤੇ ਲੋਕ ਇਹਨਾਂ 'ਤੇ ਵਿਸ਼ਵਾਸ ਕਰਦੇ ਨੇ ਵਾਕਈ ਬਈ ਐਡਾ ਵੱਡਾ ਜੋ ਅੰਦੋਲਨ ਹੈ ਇੰਨਾ ਸ਼ਾਂਤਮਈ ਢੰਗ ਨਾਲ ਚਲਾਉਣਾ ਕੋਈ ਵੱਡੀ ਬਹੁਤ ਸੌਖਾ ਕੰਮ ਨਹੀਂ ਸੀ ਇੰਨੇ ਦਿਨ ਲੰਬੇ ਚਲਾਉਣਾ ਬੜਾ ਔਖਾ ਸੀ ਇਹਨਾਂ ਨੇ ਜੋ ਚਲਾ ਲਿਆ ਹੈ ਅਤੇ ਇਹਨਾਂ ਦੇ ਹੌਸਲੇ ਹਜੇ ਵੀ ਬੁਲੰਦ ਨੇ ਅਸੀਂ ਇਹਨਾਂ ਨੂੰ ਸਿਰਫ ਇਸ ਕਰਕੇ ਹੀ ਕਲਕੱਤੇ ਬੁਲਾਇਆ ਹੈ ਵੀ ਤੁਸੀਂ ਜਿਹੜੇ ਇੱਥੇ ਦੇ ਫਾਰਮਰਸ ਨੇ ਗਰੀਬ ਫਾਰਮਰ ਨੇ ਇਹਨਾਂ ਨੂੰ ਸ਼ਾਇਦ ਇਹ ਵੀ ਨਹੀਂ ਪਤਾ ਹੋਵੇ MSP ਕਿੰਨੀ ਮਿਲਦੀ ਹੈ ਇਹ ਅਗਰ ਇਹਨਾਂ ਨੂੰ ਐਜੂਕੇਟ ਕਰਨਗੇ ਤਾਂ ਡੈਫੀਨੇਟਲੀ ਹੈ ਵੀ ਜਿਹੜਾ ਅੱਜ ਗਰੀਬ ਨੂੰ 600 ਜਾਂ 700 ਰੁਪਈਆ ਪਰ ਕੁਇੰਟਲ ਆਪਣੇ ਮੱਕੀ ਦਾ ਮਿਲਦਾ ਹੈ ਅਤੇ ਇਹਨਾਂ ਨੂੰ ਵੀ ਅਗਰ 1850 ਰੁਪਏ ਮਿਲੇਗਾ ਤਾਂ ਸ਼ਾਇਦ ਮੇਰਾ ਖਿਆਲ ਨਹੀਂ ਵੀ ਕੋਈ ਵੀ ਗਰੀਬ ਭੁੱਖਾ ਮਰੇਗਾ ਅਤੇ ਸਾਡੀ ਇਹੀ ਸੋਚ ਹੈ ਵੀ ਇੱਥੇ ਦੇ ਲੋਕਾਂ ਨੂੰ ਫਾਰਮਰਸ ਨੂੰ ਐਜੂਕੇਟ ਕਰੀਏ ਅਤੇ ਇਹਨਾਂ ਨੂੰ ਆਪਦਾ ਹੱਕ ਜਿਹੜਾ ਬਣਦਾ ਹੈ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਜਿਹੜਾ ਬੰਗਾਲੀ ਕਿਸਾਨ ਹੈ ਬੰਗਾਲ ਦਾ ਤੁਹਾਡੀ ਐਜੀਟੇਸ਼ਨ ਦੇ ਵਿੱਚ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਕਨਵਿੰਸ ਕਰੋਗੇ ਕਿਉਂਕਿ ਪੰਜਾਬ ਦੇ ਕਿਸਾਨ ਨਾਲ ਇੱਥੋਂ ਦੀ ਖੇਤੀ ਦਾ ਰੂਪ ਰੰਗ ਥੋੜ੍ਹਾ ਜਿਹਾ ਭਿੰਨ ਹੈ ਪਰ ਫਿਰ ਵੀ ਕਿਸਾਨ ਕਿਸਾਨ ਹੁੰਦਾ ਹੈ ਕਿਸਾਨ ਦੀ ਜਾਤ ਧਰਮ ਸਾਰਾ ਕੁਝ ਏਕ ਹੈ ਇੱਕੋ ਤਰ੍ਹਾਂ ਦਾ ਇਸੇ ਕਰਕੇ ਹੀ ਜਿਹੜੀ ਟੀਮ ਇੱਥੇ ਆ ਰਹੀ ਹੈ ਜਿਨ੍ਹਾਂ ਨਾਲ ਮਿਲ ਕੇ ਤੁਸੀਂ ਅੰਦੋਲਨ ਕਰ ਰਹੇ ਹੋ ਤੁਸੀਂ ਇੱਥੋਂ ਦੇ ਕਿਸਾਨਾਂ ਦੀ ਨਬਜ਼ ਜ਼ਰੂਰ ਫੜੀ ਹੋਵੇਗੀ ਉਸ ਨੂੰ ਕਿਸ ਤਰ੍ਹਾਂ ਬਿਆਨ ਕਰੋਗੇ ਸਰ ਰੂਪ ਰੰਗ ਕੋਈ ਫਰਕ ਨਹੀਂ ਹੈ
ਪੰਜਾਬ ਦੇ ਵਿੱਚ ਦੋ ਫਸਲਾਂ ਲੈਂਦੇ ਆ, ਇੱਥੇ ਤਿੰਨ ਫਸਲਾਂ ਲੈਂਦੇ ਨੇ। ਰੂਪ ਰੰਗ ਦਾ ਫਰਕ ਨਹੀਂ ਹੈ, ਸਿਰਫ ਗਰੀਬੀ ਇਸ ਲਈ ਹੈ ਕਿਉਂਕਿ ਇਹਨਾਂ ਨੂੰ ਇਹਨਾਂ ਦਾ ਵਾਜਬ ਇਹਨਾਂ ਰੇਟ ਨਹੀਂ ਮਿਲਦਾ। ਅਗਰ ਅੱਜ ਪੰਜਾਬ ਜੋ ਰੌਲਾ ਪਾ ਰਿਹਾ ਹੈ ਵੀ ਸਾਡੇ MSP ਤੇ, ਸਰਕਾਰ ਕਹਿ ਰਹੀ ਹੈ 6% ਲੋਕਾਂ ਨੂੰ MSP ਮਿਲਦੀ ਹੈ, ਪਰ ਪੰਜਾਬ ਨੇ ਕਦੋਂ ਕਿਹਾ ਤੁਸੀਂ MSP ਨਾ ਦਿਓ? ਅਸੀਂ ਤਾਂ ਕਹਿੰਦੇ ਹਾਂ ਤੁਸੀਂ 100% ਜਿਹੜੀਆਂ ਤੁਹਾਡੀਆਂ 23 ਫਸਲਾਂ ਦੀ MSP ਦਿਓ, ਤਾਂ ਕਿ ਬੰਗਾਲ ਦਾ, ਹਿੰਦੁਸਤਾਨ ਦਾ ਹੀ ਕੀ ਪੰਜਾਬ, ਬੰਗਾਲ ਦਾ ਕਿਉਂ, ਹਿੰਦੁਸਤਾਨ ਦਾ ਹੀ ਜੋ ਕਿਸਾਨ ਹੈ ਉਹ ਖੁਸ਼ੀ ਨਾਲ ਆਪਦਾ ਹਰਿਆ ਰਹੇ, ਉਹਨਾਂ ਦੇ ਬੱਚੇ ਵੀ ਵਧੀਆ ਰਹਿਣ ਅਤੇ ਉਹ ਵਧੀਆ ਕੰਮ ਵੀ ਕਰ ਸਕਣ ਅਤੇ ਡਾਈਵਰਸੀਫਿਕੇਸ਼ਨ ਵੀ ਲੈ ਕੇ ਆ ਸਕਦੇ ਨੇ। ਸਥਾਨਕ ਬੰਗਾਲ ਨੂੰ ਇਸ ਅੰਦੋਲਨ ਦੇ ਨਾਲ ਸਮਰਥਨ ਦੇਣ ਦੇ ਲਈ ਕਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਨ੍ਹਾਂ ਦੇ ਵਿੱਚ ਕਿਸਾਨੀ ਸਮਰਥਨ ਦਾ ਦਰਦ ਹੈ, ਜਜ਼ਬਾ ਹੈ, ਤੁਹਾਡੇ ਨਾਲ ਅੱਗੇ ਵੱਧ ਕੇ ਸੇਵਾ ਵਿੱਚ ਹਾਜ਼ਰ ਹੋ ਰਹੀਆਂ ਹਨ? ਕਲਕੱਤਾ ਦਾ ਕੀ, ਮੈਂ ਸਾਰੇ ਹਿੰਦੁਸਤਾਨ ਦੀ ਗੱਲ ਕਰਾਂਗਾ ਵੀ ਜੋ ਵੀ ਸਿੱਖ ਜਥੇਬੰਦੀਆਂ ਹਨ, ਜੋ ਵੀ ਗੁਰਦੁਆਰੇ ਹਨ, ਉਹ ਕਿਸਾਨੀ ਨਾਲ ਜੁੜੇ ਹੋਏ ਨੇ। ਇਸ ਲਈ ਆਪਣੇ ਪੱਛਮ ਬੰਗਾਲ ਦੇ ਹਰ ਇੱਕ ਗੁਰਦੁਆਰਾ, ਜੋ ਵੀ ਗੁਰਦੁਆਰਾ ਹੈ ਜਾਂ ਜੋ ਵੀ ਕਮੇਟੀ ਹੈ, ਉਹ ਇਹਦੇ ਨਾਲ ਜੁੜੀ ਹੋਈ ਹੈ। ਤੁਹਾਨੂੰ ਇੱਥੋਂ ਦੇ ਬੰਗਾਲੀ ਸਮਾਜ ਨਾਲ ਕੋਈ ਸ਼ਿਕਾਇਤ ਹੈ? ਇਹਨਾਂ ਅੰਦੋਲਨਾਂ ਵਿੱਚ ਅਸੀਂ ਕਈ ਵਾਰ ਦੇਖਿਆ ਹੈ ਕਿ ਕਈ ਸਟੇਟਾਂ ਦੇ ਵਿੱਚ ਸਥਾਨਕ ਸਮਰਥਨ ਜਿਹੜੇ ਹਨ ਉਹ ਘੱਟ ਅਹੁਦੇ ਜਾਪਦੇ ਹਨ, ਪਰ ਇੱਥੋਂ ਦੇ ਬੰਗਾਲੀ ਸਮਾਜ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਸਿੱਖਾਂ ਨਾਲ ਬੜਾ ਹੀ ਸੋਹਣਾ ਯੋਗਦਾਨ ਕੀਤਾ, ਜੋ ਸੁਨਹਿਰੇ ਅੱਖਰਾਂ ਨਾਲ ਇਤਿਹਾਸ ਸਜਿਆ ਹੋਇਆ ਹੈ। ਭਗਤ ਸਿੰਘ, ਉਹਦੇ ਪਰਿਵਾਰ, ਚਾਚਾ ਅਜੀਤ ਸਿੰਘ, ਕਿਸ਼ਨ ਸਿੰਘ ਜੀ ਇੱਥੋਂ ਹੀ ਅਹੁਦੇ ਜਾਂਦੇ ਰਹੇ ਹਨ। ਰਾਸ਼ ਬਿਹਾਰੀ ਬੋਸ ਨੇ ਦਿੱਲੀ ਬੰਬ ਮਾਰ ਕੇ ਸ਼ੈਲਟਰ ਉਹਨਾਂ ਦੇ ਘਰੇ ਹੀ ਪੰਜਾਬ ਵਿੱਚ ਲਿਆ ਸੀ। ਇਹਨਾਂ ਸਾਰੇ ਇਤਿਹਾਸਾਂ ਦਾ ਗਵਾਹ ਅੱਜ ਬੰਗਾਲ ਹੈ। ਇਸ ਅੰਦੋਲਨ ਵਿੱਚ ਤੁਹਾਨੂੰ ਬੰਗਾਲੀ ਸਮਾਜ ਤੋਂ ਕੀ ਆਸ ਅਤੇ ਭਾਈਚਾਰਾ ਕਿਸ ਤਰ੍ਹਾਂ ਤੁਹਾਡੇ ਨਾਲ ਪਿਆਰ ਨਿਭਾਉਂਦਾ ਹੈ? ਸਰ, ਬੰਗਾਲ ਅਸੀਂ ਜੇ ਕਹੀਏ ਤਾਂ ਬੰਗਾਲੀ ਜਿਹੜੇ ਹੈਗੇ ਨੇ ਬੜੇ ਹੀ ਪਿਆਰੇ, ਬੜੇ ਹੀ ਸੱਜਣ ਲੋਕ ਨੇ। ਅੱਜ ਜਦੋਂ ਪੜ੍ਹੀ ਲਿਖੀ ਕੌਮ ਹੈ, ਇਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ ਪੈਂਦੀ, ਇਹ ਸਮਝੇ ਹੋਏ ਨੇ। ਅਤੇ ਜਿਹੜੇ ਲੋਕਾਂ ਦੇ ਭਰਮ ਨੇ ਵੀ ਕਿਸਾਨ ਜਿਹੜਾ ਹੈਗਾ, ਬੰਗਾਲ ਦਾ ਕਿਸਾਨ ਇਸ ਅੰਦੋਲਨ ਨਾਲ ਨਹੀਂ ਜੁੜੇਗਾ, ਅਸੀਂ ਤੁਹਾਨੂੰ ਆ ਜਿਹੜੇ ਸਾਡੇ ਪ੍ਰੋਗਰਾਮ ਨੇ ਜਿਹੜੇ ਉਲੀਕੇ ਨੇ, ਤੁਹਾਨੂੰ ਅਸੀਂ ਦਿਖਾ ਦਾਂਗੇ ਵੀ ਕਿੰਨੇ ਕਿੰਨੇ ਬੰਦੇ ਇਹਦੇ ਵਿੱਚ ਯੋਗਦਾਨ ਪਾਉਣਗੇ। ਅਤੇ ਇਹੀ ਇੱਕ ਸਬੂਤ ਹੋਏਗਾ ਵੀ ਜੋ ਅਸੀਂ ਕਹਿੰਦੇ ਹਾਂ ਵੀ ਬੰਗਾਲ ਦਾ ਜਿਹੜਾ ਕਿਸਾਨ ਹੈ ਸਾਡੇ ਨਾਲ ਜੁੜਿਆ ਹੋਇਆ ਹੈਗਾ, ਇਹ ਤੋਂ ਕੋਈ ਦੋਰਾ ਨਹੀਂ। ਅਸੀਂ ਤੁਹਾਨੂੰ 2 ਦਿਨ ਬਾਅਦ ਤੁਸੀਂ ਸਾਡੇ ਨਾਲ ਦੁਬਾਰਾ ਇੰਟਰਵਿਊ ਕਰ ਲਿਓ ਅਤੇ ਤੁਸੀਂ ਆਪ ਹੀ ਮੰਨ ਜਾਓਗੇ ਵੀ ਇਹਨਾਂ ਨੇ ਪੂਰਾ ਸਮਰਥਨ ਦਿੱਤਾ ਹੈ ਅਤੇ ਇਹ ਵੀ ਐਜੂਕੇਟ ਹੋਣਾ ਚਾਹੁੰਦੇ ਨੇ। ਇੱਕ ਪੋਲੀਟੀਕਲ ਸਵਾਲ ਹੈ, ਪਰ ਨੋਨ ਪੋਲੀਟੀਕਲ ਜਵਾਬ ਤੁਹਾਡੇ ਕੋਲੋਂ ਚਾਹੀਦੇ। ਪੋਲੀਟੀਕਲ ਸਵਾਲ ਇਹ ਹੈ, ਬੰਗਾਲ 'ਚ ਅਸੈਂਬਲੀ ਇਲੈਕਸ਼ਨਸ ਆ ਰਹੇ ਹਨ, ਉਹਦੀਆਂ ਤਿਆਰੀਆਂ ਚੱਲੀਆਂ ਨੇ, ਬਿਗੁਲ ਵੱਜ ਚੁੱਕਿਆ ਆ, ਅਤੇ ਹੁਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬ੍ਰਿਗੇਡ 'ਚ ਆਪਣੀ ਸਭਾ ਕਰਕੇ ਗਏ ਹਨ। ਲੇਕਿਨ ਕਿਧਰੇ ਵੀ, ਭਾਵੇਂ ਓਪੋਜੀਸ਼ਨ ਪਾਰਟੀ ਹੋਵੇ, ਭਾਵੇਂ ਸੱਤਾਰੂੜ ਤ੍ਰਿਣਮੂਲ ਕਾਂਗਰਸ ਹੋਵੇ, ਕਿਸਾਨ ਦਾ ਜਿਹੜਾ ਤੁਹਾਡਾ ਮੁੱਦਾ ਹੈ, ਇਲੈਕਸ਼ਨ ਦਾ ਮੁੱਦਾ ਨਹੀਂ ਬਣ ਰਿਹਾ, ਇਹਦੇ ਕੀ ਕਾਰਨ ਹਨ? ਅਸੀਂ ਇਲੈਕਸ਼ਨ ਦਾ ਮੁੱਦਾ ਬਣਾਉਣਾ ਨਹੀਂ ਚਾਹੁੰਦੇ ਅਸੀਂ, ਕਿਉਂਕਿ ਕਿਸਾਨ ਜੋ ਹੈ ਆਪਦੇ ਪੇੜ ਨਾਲ ਜੁੜਿਆ ਹੋਇਆ ਹੈਗਾ। ਪਰ ਇਹ ਵੀ ਮੈਂ ਗੱਲ ਨਹੀਂ ਕਹਿ ਸਕਦਾ ਵੀ ਕੋਈ ਵੀ ਬੰਦਾ ਜੋ ਹੈ, ਜੋ ਕੋਈ ਝੂਠ ਬੋਲੇਗਾ ਵੀ ਮੈਂ ਕਿਸੇ ਪਾਰਟੀ ਨਾਲ ਜੁੜਿਆ ਨਹੀਂ, ਹਰ ਇੱਕ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਹੈਗਾ। ਅਤੇ ਵੋਟ ਉਹਨੇ ਪਾਉਣੀ ਹੈ, ਅਸੀਂ ਇਹੀ ਕਹਿ ਰਹੇ ਹਾਂ ਵੀ ਤੁਸੀਂ ਵੋਟ ਜਿਹਨੂੰ ਮਰਜ਼ੀ ਪਾਓ, ਪਰ BJP ਦੇ ਖਿਲਾਫ ਪਾਓ, ਸੋ ਦੈਟ ਇੱਥੇ BJP ਕਾਮਯਾਬ ਨਹੀਂ ਹੁੰਦੀ। ਅਗਰ BJP ਬੰਗਾਲ 'ਚ ਕਾਮਯਾਬ ਨਹੀਂ ਹੁੰਦੀ ਅਤੇ ਉਹਨਾਂ ਦਾ ਇੱਕ ਜੋ ਭਰਮ ਹੈ ਉਹ ਵੀ ਟੁੱਟੇਗਾ ਅਤੇ ਜੋ ਕਿਸਾਨਾਂ ਦੇ ਹੌਸਲੇ ਨੇ ਬੁਲੰਦ ਹੋਣਗੇ ਅਤੇ ਅਸੀਂ ਸ਼ਾਇਦ ਆਪਦਾ ਜਿਹੜਾ ਮਕਸਦ ਆ ਉਹਦੇ ਕਾਮਯਾਬ ਹੋ ਸਕਾਂਗੇ। ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਰਾਕੇਸ਼ ਟਿਕੈਤ ਨੇ ਜਿਹੜੀ ਪਿਛਲੇ ਦਿਨੀ ਘੋਸ਼ਣਾ ਕੀਤੀ ਸੀ ਕਿ ਜਿੱਥੇ ਚੋਣਾਂ ਹੋਣਗੀਆਂ ਭਾਜਪਾ ਦੇ ਖਿਲਾਫ਼, ਕਿਸਾਨ ਜਥੇਬੰਦੀਆਂ ਉੱਥੇ ਪਹੁੰਚ ਕੇ ਪ੍ਰਚਾਰ ਕਰਨਗੀਆਂ ਅਤੇ ਲੋਕਾਂ ਨੂੰ ਪ੍ਰੇਰਣਾ ਦੇਣਗੀਆਂ ਕਿਸਾਨਾਂ ਦੇ ਹੱਕ ਦੇ ਲਈ, ਜਿਹੜਾ ਧਰਤੀ ਤੋਂ ਬੀਜ ਕੇ ਅਤੇ ਸਾਰੀ ਦੁਨੀਆ ਦੇ ਲਈ ਅਨਾਜ ਉਗਾਉਂਦਾ ਹੈ, ਉਹਦੇ ਲਈ ਰੋਟੀ ਦਾ ਜੁਗਾੜ ਕਰਦਾ ਹੈ, ਕਿ ਭਾਰਤੀ ਜਨਤਾ ਪਾਰਟੀ ਅਰਥਾਤ BJP ਨੂੰ ਵੋਟ ਨਾ ਦਿੱਤੀ ਜਾਵੇ। ਅਸੀਂ ਹੁਣੇ ਸਰਦਾਰ ਅਜੀਤ ਸਿੰਘ ਬਾਰੀ, ਇਹਨਾਂ ਕੋਲੋਂ ਅਸੀਂ ਕਿਸਾਨਾਂ ਦੀ ਰੀਪ੍ਰਜੈਂਟੇਸ਼ਨ ਦੇ ਬਾਰੇ ਸ਼ਬਦ ਸੁਣੇ ਹਨ, ਅਤੇ ਨਾਲ ਹੀ ਨਾਲ ਅਸੀਂ ਇਹ ਸਾਰੇ ਜਿਹੜੇ ਦਰਸ਼ਕ ਮੰਡਲੀ ਇੱਥੇ ਬੈਠੀ ਹੋਈ ਹੈ ਇਹਨਾਂ ਦੇ ਨਾਲ, ਅਸੀਂ ਦਰਸ਼ਕ ਮੰਡਲੀ ਸਮਰਥਨ ਦੇ ਵਿੱਚ ਬੈਠੇ ਹੁੰਦੇ, ਜਿਹੜੇ ਔਰਗਨਾਈਜ਼ਰ ਹਨ, ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖੋਗੇ ਕਿ ਜਿਹੜੇ ਪ੍ਰੋਗਰਾਮ ਉਲੀਕਣਗੇ ਇਹੀ ਚਿਹਰੇ ਕਿਤੇ ਨਾ ਕਿਤੇ ਆਪਣੀਆਂ ਜ਼ਿੰਮੇਦਾਰੀਆਂ ਨਿਭਾਉਣਗੇ। ਇਹਨਾਂ ਸਾਰਿਆਂ ਕੋਲੋਂ ਅਸੀਂ ਸਾਂਝੀ ਆਵਾਜ਼ ਦੇ ਵਿੱਚ ਅਸੀਂ ਸਵਾਲ ਅਕਾਲ ਚੱਲੇ ਤੋਂ ਕਰਾਂਗੇ। ਅਕਾਲ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸਾਂਝੀ ਆਵਾਜ਼ ਬੁਲੰਦ ਕਰਕੇ ਤੁਸੀਂ ਦੱਸੋ ਕਿ ਤੁਹਾਡੀ ਪ੍ਰਤੀਕਿਰਿਆ ਅੱਜ ਦੇ ਇਸ ਅੰਦੋਲਨ ਦੇ ਵਿੱਚ ਕਿਸ ਕਿਹੜੇ ਸ਼ਬਦਾਂ ਵਿੱਚ ਹੋਵੇਗੀ? ਜੈ ਜਵਾਨ, ਜੈ ਕਿਸਾਨ, ਜੈ ਇਸ ਮੋਰਚੇ ਦੀ ਫਤਿਹ ਦੇ ਲਈ ਕੀ ਕਹੋਗੇ? ਕਿਸਾਨ ਮੋਰਚਾ ਜ਼ਿੰਦਾਬਾਦ, ਜੈ ਜਵਾਨ, ਜੈ ਕਿਸਾਨ। ਦੇਖੋ, ਕਿਸਾਨ ਆਪਣੇ ਜਵਾਨ ਨੂੰ ਵੀ ਨਹੀਂ ਭੁੱਲਦਾ,
ਉਹ ਸੀਮਾ ਵਿੱਚ ਜਿਹੜੇ ਮਾਂ ਦੇ ਪੁੱਤ ਆਪਣੀ ਜਾਨ ਦੇ ਰਹੇ ਉਹਨੂੰ ਵੀ ਨਹੀਂ ਭੁੱਲਦਾ, ਇੰਨੀ ਵਫਾਦਾਰੀ ਇਹਨਾਂ ਨੇ ਕੀਤੀ ਹੋਈ ਹੈ। ਅਤੇ ਦੂਸਰਾ, ਸਾਡੇ ਕੋਲ ਜਿਹੜੀ ਲਿਸਟ ਪਹੁੰਚੀ ਹੋਈ ਹੈ, ਅਸੀਂ ਅਕਾਲ ਚੈਨਲ ਦੇ ਰਾਹੀਂ ਉਹਨਾਂ ਦੇ ਨਾਮਾਂ ਦੀ ਘੋਸ਼ਣਾ ਕਰਾਂਗੇ ਜਿਹੜੇ ਡੈਲੀਗੇਸ਼ਨਸ ਇੱਥੇ ਕੈਲਕਟਾ ਬੰਗਾਲ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਦੇ ਮੁੱਦੇ ਦੇ ਨਾਲ ਗਰਮ ਕਰ ਦੇਣਗੇ। ਉਹਨਾਂ ਵਿੱਚ ਰਾਕੇਸ਼ ਟਿਕੈਤ, ਬਲਬੀਰ ਸਿੰਘ ਰਾਜੋਵਾਲ, ਗੁਰਨਾਮ ਸਿੰਘ ਚਦੂਣੀ, ਦਰਸ਼ਨਪਾਲ, ਸ਼੍ਰੀ ਯੋਗਿੰਦਰ ਯਾਦਵ, ਸ਼੍ਰੀ ਜੁਧਵੀਰ ਸਿੰਘ, ਪ੍ਰੋਫੈਸਰ ਮਨਜੀਤ ਸਿੰਘ, ਸ਼੍ਰੀ ਹਿਮਾਂਸ਼ੂ ਤਿਵਾਰੀ ਆਦਿ ਸਾਰੇ ਪਹੁੰਚ ਰਹੇ। ਉਹਨਾਂ ਦੇ ਨਾਲ ਬੰਗਾਲ ਦੀਆਂ ਸਾਰੀਆਂ ਗੁਰਦੁਆਰਾ ਜਥੇਬੰਦੀਆਂ ਪਹੁੰਚ ਰਹੀਆਂ ਹਨ। ਅਤੇ ਇਹ ਜਿਹੜਾ ਵੀ ਇਹ ਅੰਦੋਲਨ ਹੈ ਕਲਕੱਤੇ ਵਿੱਚ 12 ਅਤੇ 13 ਤਰੀਕ ਨੂੰ ਵੱਡੇ ਪੱਧਰ 'ਤੇ ਉਲੀਕਿਆ ਜਾਣਾ ਹੈ। ਰੈਲੀ ਹੋਵੇਗੀ, ਮਾਰਚ ਹੋਵੇਗੀ, ਸਭਾ ਹੋਵੇਗੀ, ਜਨ ਸਭਾ ਹੋਵੇਗੀ, ਇਕੱਠ ਹੋਵੇਗਾ, ਬੁਲੰਦ ਆਵਾਜ਼ਾਂ ਦੇ ਵਿੱਚ ਪ੍ਰੋਟੈਸਟ ਹੋਵੇਗਾ। ਨੰਦੀਗ੍ਰਾਮ ਦੇ ਵਿੱਚ 13 ਤਰੀਕ 13 ਮਾਰਚ ਨੂੰ ਵੀ ਪ੍ਰੋਗਰਾਮ ਹੈ। ਇਹ ਨੰਦੀਗ੍ਰਾਮ ਉਹ ਹੈ ਜਿੱਥੇ ਪਿੱਛੇ ਵੀ ਕਿਸਾਨ ਅੰਦੋਲਨ ਹੋਇਆ ਸੀ। CPM ਦੀ ਸਰਕਾਰ ਨੇ ਇੱਥੇ ਕੈਮੀਕਲ ਹੱਬ ਬਣਾਉਣ ਦੇ ਲਈ ਇੱਕ ਪ੍ਰੋਗਰਾਮ ਲੈ ਕੇ ਆਏ ਸੀ, ਜਿਹਦੀ ਜਾਣਕਾਰੀ ਉਸ ਵਕਤ ਦੇ ਮੁੱਖ ਮੰਤਰੀ ਨਹੀਂ ਦੇਣਾ ਚਾਹੁੰਦੇ ਸੀ ਅਤੇ ਨਾ ਹੀ ਓਪੋਜੀਸ਼ਨ ਦੇ ਨਾਲ ਬੈਠਣਾ ਚਾਹੁੰਦੇ ਸੀ। ਮਮਤਾ ਬੈਨਰਜੀ ਨੇ ਇਸ ਨੰਦੀਗ੍ਰਾਮ ਦੇ ਵਿੱਚ ਅੰਦੋਲਨ ਦੀ ਇੱਕ ਅਲੱਗ ਹੀ ਰੰਗ ਰੂਪ, ਅਲੱਗ ਹੀ ਇੱਕ ਚੜ੍ਹਤ ਹਾਸਲ ਕੀਤੀ ਸੀ, ਜਿਹਦੇ ਕਰਕੇ ਇਤਿਹਾਸ ਗਵਾਹ ਹੈ ਕਿ ਨੰਦੀਗ੍ਰਾਮ ਨੇ ਹੀ ਮੂਵਮੈਂਟ ਤਿਆਰ ਕੀਤੀ ਅਤੇ ਤ੍ਰਿਣਮੂਲ ਕਾਂਗਰਸ 2 ਦਸ਼ਕਾਂ ਤੋਂ 10 ਸਾਲਾਂ ਦੀ ਇੱਥੇ ਸੱਤਾ 'ਚ ਕੈਬ ਹੈ। ਸਿੰਗੂਰ ਅਤੇ ਆਸਨਸੋਲ ਇਹ ਵੀ ਕਿਸਾਨੀ ਜ਼ਮੀਨੀ ਦੇ ਇਲਾਕੇ ਹਨ, ਪੰਜਾਬੀ ਬੋਲਦੇ ਇਲਾਕੇ ਹਨ। ਵੀਰ ਜੀ, ਸਿੰਗੂਰ ਤਾਂ ਉਪਜਾਊ ਜ਼ਮੀਨ ਹੈ, ਉੱਥੇ ਹੀ ਟਾਟਾ ਦਾ ਜਿਹੜਾ ਸੰਯੰਤਰ ਲੱਗਿਆ ਸੀ ਅਤੇ ਜਿਹੜਾ ਹੁਣ ਸੁਪਰੀਮ ਕੋਰਟ ਵੱਲੋਂ ਵਾਪਸ ਸਰਕਾਰ ਨੂੰ ਜ਼ਮੀਨ ਦਿੱਤੀ ਹੈ। ਪਰ ਤੁਹਾਡੇ ਸਾਰੇ ਜਿੰਨੀ ਜਗ੍ਹਾ 'ਤੇ ਹਲਕੇ ਦੇ ਔਰਗਨਾਈਜ਼ ਕੀਤੇ ਪ੍ਰੋਗਰਾਮ ਹਨ, ਇਹ ਅਸੀਂ ਸਮਾਪਤੀ ਕਰਾਂਗੇ। ਤੁਸੀਂ ਸਾਨੂੰ ਦੱਸੋ, ਸਕਸੈਸਫੁੱਲ ਦੇਖਦੇ ਹੋ ਸਾਰੀ ਐਜੀਟੇਸ਼ਨ ਨੂੰ? 100% ਸਕਸੈਸਫੁੱਲ ਹੋਵਾਂਗੇ, ਇਹਦੇ ਕੋਈ ਦੋ ਰਾਏ ਨਹੀਂ ਹੈ। ਅਤੇ ਅਗਰ ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਵੀ ਅਗਰ ਇਹ ਚਾਹੁੰਦੇ ਨੇ ਵੀ ਜਿਹੜੀ ਦਿੱਲੀ ਦੇ ਵਿੱਚ ਅਸੀਂ ਕਰੀਬ 100 ਦਿਨ ਹੋ ਗਏ ਦਿੱਲੀ ਬੈਠਿਆਂ ਨੂੰ, ਸਾਨੂੰ ਦਿੱਲੀ ਦੇ ਬਾਰਡਰ, ਸਾਡਾ ਦਿੱਲੀ ਵੜਨਾ ਕੋਈ ਵੱਡੀ ਗੱਲ ਨਹੀਂ ਹੈ, ਅਤੇ ਦਿੱਲੀ ਦਾ ਬਾਰਡਰ ਅਸੀਂ ਨਹੀਂ ਰੋਕਿਆ ਹੋਇਆ, ਸਾਨੂੰ ਦਿੱਲੀ ਦੇ ਬਾਰਡਰ 'ਤੇ ਰੋਕਿਆ ਗਿਆ ਹੈ। ਦਿੱਲੀ ਵਾਸਤੇ ਅੱਜ ਹਿੰਦੁਸਤਾਨ ਦੇ ਵਾਸਤੇ ਦੇ ਅੱਜ ਜਿਹੜੇ ਅਕ੍ਰਿਤ ਧਨ ਹੈ, ਜਿਹੜੀ ਹਿੰਦੁਸਤਾਨ ਦੀ ਸਰਕਾਰ ਜੋ ਹਿੰਦੁਸਤਾਨ 'ਚ ਰਹਿਣ ਵਾਲੇ ਇਹਨਾਂ ਦੇ ਜਦੋਂ ਇਹਨਾਂ ਨੂੰ ਬਚਾਉਣ ਵਾਸਤੇ ਸਾਡੇ ਗੁਰੂ ਤੇਗ ਬਹਾਦਰ ਨੇ ਆਪਦਾ ਸ਼ੀਸ਼ ਦੇ ਦਿੱਤਾ ਸੀਗਾ, ਆਪਦੀ ਕੁਰਬਾਨੀ ਦਿੱਤੀ। ਉਸ ਤੋਂ ਬਾਅਦ ਅਗਰ ਆਪਾਂ ਕਹੀਏ ਵੀ ਜੋ ਆਪਾਂ ਹਿੰਦੁਸਤਾਨ ਨੇ ਆਜ਼ਾਦੀ ਲਈ 99% ਕੁਰਬਾਨੀ ਸਿੱਖਾਂ ਦੀ, ਅਗਰ ਉਸ ਤੋਂ ਬਾਅਦ ਵੀ ਅਗਰ ਸਾਨੂੰ ਇਹੀ ਇਨਾਮ ਦਿੱਤਾ ਜਾ ਰਿਹਾ ਹੈ ਵੀ ਅਸੀਂ ਅੱਤਵਾਦੀ ਹਾਂ, ਅਸੀਂ ਵੱਖਵਾਦੀ ਹਾਂ, ਅਸੀਂ ਖਾਲਿਸਤਾਨੀ ਹਾਂ, ਤਾਂ ਸ਼ਾਇਦ ਇਦੋਂ ਵੱਡਾ ਅਫਸੋਸ ਸਾਡੇ ਵਾਸਤੇ ਹੋਰ ਕੋਈ ਨਹੀਂ। ਅਸੀਂ ਆਉਣ ਵਾਲੇ ਦਿਨਾਂ ਇਹ ਫਿਰ ਸਬੂਤ ਕਰ ਦਾਂਗੇ ਵੀ ਸਭ ਤੋਂ ਵੱਡਾ ਵਫ਼ਾਦਾਰ ਹਿੰਦੁਸਤਾਨ ਨੂੰ ਮਿਲ ਨਹੀਂ ਸਕਦਾ। ਇਹਨਾਂ ਸ਼ਬਦਾਂ ਦੇ ਨਾਲ ਸਿੱਖ ਕੌਮ ਦੇ ਉੱਪਰ ਇੱਕ ਸਨਮਾਨਜਨਕ ਟਿੱਪਣੀ ਕਰਕੇ ਸਰਦਾਰ ਅਜੀਤ ਸਿੰਘ ਬਾਰੀ ਨੇ ਹਿੰਦੁਸਤਾਨ ਦੀ ਸਾਰੀ ਜਨਤਾ ਨੂੰ ਚਿਤਾਇਆ ਹੈ ਕਿ ਜਿੱਥੇ ਸਾਡੇ ਸਿੱਖ ਗੁਰੂਆਂ ਨੇ ਇਸ ਕੌਮ ਨੂੰ ਬਚਾਉਣ ਦੇ ਲਈ ਆਪਣੇ ਸੀਸ ਬਲੀਦਾਨ ਦਿੱਤੇ, ਉੱਥੇ ਜਦੋਂ ਅਸੀਂ ਸੁਣਦੇ ਹਾਂ ਕਿ ਸਿੱਖ ਹੱਕ ਮੰਗਣ ਵੇਲੇ ਜਦੋਂ ਇਹ ਕਿਹਾ ਜਾਂਦਾ ਹੈ ਕਿ ਸਿੱਖ ਅੱਤਵਾਦੀ ਹੋ ਜਾਂਦੇ ਆ, ਸਿੱਖ ਵੱਖਵਾਦੀ ਹੋ ਜਾਂਦੇ ਆ, ਤਾਂ ਦਰਦ ਸਾਰੀ ਕੌਮ ਨੂੰ ਹੁੰਦਾ ਹੈ। ਅਕਾਲ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ, ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਨਾਲ ਫਿਰ ਜੁੜਾਂਗੇ। ਬੰਗਾਲ ਦੀ ਧਰਤੀ ਸਰਗਰਮ ਹੋ ਰਹੀ ਹੈ ਕਿਸਾਨ ਮੋਰਚਾ ਅੰਦੋਲਨ ਦੇ ਨਾਲ। ਉਹ ਮਰਜ਼ੀ ਵਾਲੇ ਲੀਡਰ ਜਿਹੜੇ ਉੱਥੇ ਬੈਠੇ ਅੰਦੋਲਨ ਕਰ ਰਹੇ ਹਨ ਠੰਡਾ ਦੇ ਦਿਨਾਂ ਤੋਂ ਹੁਣ ਤੱਕ, ਉਹ ਹੁਣ ਬੰਗਾਲ ਦੀ ਧਰਤੀ 'ਤੇ ਪਰਤ ਰਹੇ ਹਨ। ਇਹ ਸਾਰੀ ਰੂਪਰੇਖਾ ਅਸੀਂ ਅੱਜ ਇਹਨਾਂ ਕੋਲੋਂ ਸੁਣੀ। ਆਉਣ ਵਾਲੇ ਦਿਨਾਂ 'ਚ ਵੀ ਇਹਨਾਂ ਦੇ ਨਾਲ ਜੁੜ ਕੇ ਜੋ ਵੀ ਪ੍ਰੋਗਰਾਮ ਇਹ ਉਲੀਕਣਗੇ ਅਸੀਂ ਅਕਾਲ ਚੈਨਲ ਦੇ ਰਾਹੀਂ ਪੇਸ਼ ਕਰਾਂਗੇ। ਉਦੋਂ ਤੱਕ ਦੇ ਲਈ ਅਸੀਂ ਇਜਾਜ਼ਤ ਚਾਹੁੰਦੇ ਹਾਂ। ਉਦੋਂ ਤੱਕ ਦੇ ਲਈ ਮੈਂ ਕਿਰਨਜੀਤ ਸਿੰਘ, ਕੈਮਰੇ 'ਚ ਅਰਪਣਜੀਤ ਸਿੰਘ, ਕਲਕੱਤੇ ਤੋਂ ਅਕਾਲ ਚੈਨਲ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।